بسم الله الرحمن الرحيم صلوات اللهم صل على محمد وآل محمد حسين ایسا عظیم کاری ہے بن بدن کے قرآن جاری ہے حسین ایسا عظیم کاری ہے کہ بن بدن کے قرآن جاری اور دیکھے اکبر حسین کہنے لگے دیکھے اکبر حسین کہنے لگے نانا تیری تصویر تجھ پہ واری بن بدن کے قرآن جاری ہے حسین ایسا عظیم کاری ہے کہ بن بدن کے قرآن جاری اور سرحد دین پر خدا کی قسم سرحد دین پر خدا کی قسم علم والے کی پیرا داری ہے بن بدن کے قرآن جاری ہے حسین ایسا عظیم کاری ہے کہ بن بدن کے صلوات علی محمد یا رب اللهم صل على محمد وآل محمد قبلہ تاریخ دے دامن وچ بہت سارے واقعات گزرے تاریخ جو میں پڑھنا چاہنا تاریخ دے وچ چار مظلوم ایسے گزرے جنہاں نوں بے جرم تماچے لگے جنہاں دے تماچے لگن نال اللہ دی کائنات زلزلائے کیڑے کیڑے او مظلوم میں مصائب شروع کر دتا پہلا مظلوم جناب یوسف ابن جناب یعقوب جڈا بیرا خود وچ سٹ کے ٹر گئے اتھوں ایک مصر دے قافلے دا گزر ہویا پانی دی تلاش دے وچ اون جا تے آ کے خیمہ زن ہوئے پانی واسطے دور کھوج سٹیا نے تے جناب یوسف باہر آئے اپنے سردار نو اطلاع دتی جے خوہ دے وچ سانو ایک بچہ ملے عزادارو ایک گل پھیل دی یوسف دے بھراواں کول پہنچی احتجاجن آ کے آدن
سردار اے بے وارث نہیں اساں دے وارث ہاں اے ساڈا غلام ہے اللہ جانے کہو جے بخیل پہ راہ ہیں جو ایڈے خوبصورت پہ راہ نو غلام سڑے لے ہیں اے ساڈا غلام ہے تساں اے ساکو واپس کرو ادادارو عزیز مصر نے سردار قافلہ نے جناب یوسف نو دین تو قطعی انکار کر دیتا ہاں سردار نے آکھیا تساں اگر کوئی قیمت لگنی ہے تو میں دیون واسطے تیار ہوں ادادارو اس دور دے چند کھوٹے سکیاں تو یعقوب دے سونے بے راہ نو ویچیا بے راہ تے جاندی واری آ کے سردار ایدہ دھیان کریں یہ ایک واری نہیں نسیا ایک کئی واری نسیا ہے قافلے نے ادا دار پوچھ کیتا سردار مصر نے عزیز مصر نے جناب یوسف نو ایک اٹھ تے سوار کیتا قبلہ اٹھ تے سوار کرن تو بعد ایک حبشی غلام دی ڈیوٹی لڑائی تو ایدا دھیان کرے جو بیرا دس دے ہن جو اے نسن دا دیے اس قافلے دا گزر شہر کنام دے بارو ہویا شہر کنام دے مصر مشرق والے پاسے اس شہر دا قبرستان آئی جدے وچ جناب یوسف دی سکی ماں جناب رحیم دی قبر آئی محبت مادری نے اتنا مجبور کیتا ہے جناب یوسف نو دور دوئے اٹھ تو چھلانگ ماری سی ماں دے قبر دا طویل سینے نال لایا سی تے رو گیا دے اماں پتر دا آخری سلام ہووے وقت پتہ نہیں جو ملاقات ہونی یا کوئی نہ جڑے والے اے حبشی غلام کو پتہ لگ گئے نا جو یوسف اٹھتے کوئی نہیں پیچھے بج پے اتھے آئے جتھے جناب یوسف ماں دی قبر نال ستے ہویا کیڑا کام کیتا اپنا کھبا ہاتھ انہاں والاں چ پایا سو جتھے بہن کنگیاں کردی رہی ہے جیویں والاں چ ہاتھ پایا جناب یوسف دا جسم کمبے آسمان والے پاس ویکھیا نہیں وت اے حبشی غلام کو ڈٹھا سی تے نکے نکے ہاتھ جوڑ کے آدھے مارے نہیں میں منت کریں دا سامنے قبر ہے میری ماں دی تو میرے کو مریسا ہے میری ماں قبر چ بے جان تھی سی ہن میرے کو پوچھو نا ماریا ہو سو جے میں چایا ہا سنا اتنی زور دی تماچا ماریا جو پکھی درختاں تو اڈ گئے گش کر کے ڈٹھا اے بنیا مین دا بیرا زمین تے وت ہوش کر کے اٹھے اے تماچے دا اے ظلم دا اثر اے ہویا شاہ اندھیری زلزلہ زمین کو آیا ایک قافلہ راہ تو بھٹک گئے ایک جہاں تے قافلے والے بیٹھے سردار قافلہ دے او کمینو کیڑا ظلم کیتا نے جو اللہ دی کائنات بھی کم دیے اے حبشی غلام آدے میں اس بچے نو تماشا مارے سردار قافلہ آدے ونج اندے کولو معافی مانگے اے کوئی ولی ہے یا کوئی نبی ہے دور دایا حبشی غلام جناب یوسف دے پیراں تے ڈٹھا ہے جناب یوسف دے کے آنے تو میں کو مارا ہے میں بے وارث جو ہاں عزادارو بہت لمبے واقعات دوجہ مظلوم جناب ابراہیم ابن جناب تارو ابن جناب نخور کہ مارے تماچا کڑا مارے جڈا کافر میلے تو واپس آئے
ਉਹਨੇ ਆਪਣੇ ਬੁੱਤਾਂ ਦੀ ਬੇਇੱਜ਼ਤੀ ਦਿੱਠੀ, ਬੰਨੇ ਤਰੁੱਟੇ ਡਿੱਠੇ, ਇਹਤਜਾਜਨ ਆਦਰ ਬੋਲਿਆ ਹੈ ਜਨਾਬ ਇਬਰਾਹੀਮ ਦਾ ਚਾਚਾ ਆਦਰ, ਆਦਰ ਤੇਰੇ ਭਤੀਜੇ ਨੇ ਸਾਡੇ ਖੁਦਾਵਾਂ ਦੀ ਬੇਇੱਜ਼ਤੀ ਕੀਤੀ ਹੈ, ਸਾਡੇ ਖੁਦਾਵਾਂ ਨੂੰ ਤੋੜਿਆ। ਅਜ਼ਾਦਾਰੋ ਆਜ਼ਰ ਨਬੀ ਦੇ ਸਾਹਮਣੇ ਆ ਖੜਾ ਹੋਏ, ਜੋ ਕਾਫਰਾਂ ਦੀ ਖੁਸ਼ਾਮਦ ਵਾਸਤੇ ਇਤਨੀ ਜ਼ੋਰ ਨਾਲ ਤਮਾਚਾ ਮਾਰਿਆ, ਜੋ ਅੱਲਾਹ ਦੇ ਨਬੀ ਦੀ ਹਾਏ ਨਿਕਲੀ। ਜਲਦੀ ਨਾਲ ਤੀਜਾ ਮਜ਼ਲੂਮ ਜਨਾਬ ਮੁਹੰਮਦ ਇਬਨ ਜਨਾਬ ਅਬਦੁੱਲਾ ਇਬਨ ਜਨਾਬ ਅਬਦੁਲ ਮੁਤਲਬ ਇਬਨ ਜਨਾਬ ਹਾਸ਼ਮ ਇਬਨ ਜਨਾਬ ਅਬਦੁਲ ਮਨਾਫ ਕਹਿ ਮਾਰਿਆ ਤਮਾਚਾ। ਇਹ ਹਰ ਮੁਸਲਮਾਨ ਮੋਮਨ ਜਾਣਦਾ ਹੈ, ਜੋ ਕੁਰਾਨ ਚ ਦਰਜ ਹੈ, ਤਮਾਚਾ ਮਾਰੇ ਅਬੀ ਲਾਹਬ, ਅੱਲਾ ਨੇ ਆਪਣੀ ਕਿਤਾਬ ਕੁਰਾਨ ਚ ਆ ਗਿਆ ਅਬੀ ਲਾਹਬ ਤੇਰੇ ਹੱਥ ਤੁਰਤ ਵੰਜਨ। ਦੀਨ ਡਰਦਾ ਪਿਆ ਆਈ, ਨਬੀਆਂ ਦਾ ਨਬੀ ਘਰ ਤੋਂ ਬਾਹਰ ਆਏ, ਕਬਰਸਤਾਨ ਚਾਹੇ ਜਿੱਥੇ ਜਨਾਬ ਅਬਦੁੱਲਾ ਦੀ ਕਬਰ ਆਈ, ਇਤਨਾ ਦਰਦ ਭਰੀ ਆਵਾਜ਼ ਚ ਰੋਂਦੇ ਪਏ ਜੋ ਪੱਖੀ ਦਰਖਤਾਂ ਤੋਂ ਡਹਿ ਡਹਿ ਕੇ ਰੋਂਦੇ, ਪੱਖੀ ਦਰਖਤਾਂ ਤੋਂ ਡਹਿ ਡਹਿ ਕੇ ਮਰਦੇ। ਜਨਾਬੇ ਅਬੂ ਤਾਲਿਬ ਘਰ ਆਏ, ਪੁੱਛਿਆ ਨੇ ਅਲੀ ਦੀ ਮਾਂ ਮੇਰਾ ਸਰਦਾਰ ਮੁਹੰਮਦ ਕਿੱਥੇ, ਮੇਰੀ ਸੈਨਾ ਦੀ ਥਾਂ ਨਾ ਰੱਖ ਕੇ ਇੰਤਜ਼ਾਰ ਪਏ ਕਰਦੇ ਹਾਂ, ਵੱਲ ਨਹੀਂ ਆਏ। ਲੱਭਦੇ ਲੱਭਦੇ ਜਨਾਬੇ ਅਬੂ ਤਾਲਿਬ ਕਬਰਸਤਾਨ ਚ ਆਏ, ਕਿਆ ਡਿੱਠਾ ਨੇ ਜਨਾਬੇ ਮੁਹੰਮਦ ਆਪਣੇ ਬਾਬਾ ਦੀ ਕਬਰ ਨੂੰ ਗੱਲ ਨਾਲ ਲਾ ਕੇ ਰੋਂਦੇ ਪਏ। ਸੱਜੇ ਪਾਸੂ ਆ ਖੜੇ ਹੋਏ ਬੈਠੇ ਨੇ ਜਨਾਬੇ ਮੁਹੰਮਦ, ਆਖਿਆ ਨੇ ਮੁਹੰਮਦ ਤੇਰੇ ਇੱਕ ਵਾਲ ਤੋਂ ਮੇਰੇ ਲੱਖ ਅਲੀ ਕੁਰਬਾਨ, ਤੇਰੇ ਇੱਕ ਸਾਹ ਤੋਂ ਮੇਰੇ ਲੱਖ ਜਾਫੜ ਕੁਰਬਾਨ, ਇਕੱਲਾ ਵੱਧ ਕੇ ਰੋਂਦਾ ਕਿਉਂ ਪਿਆ। ਜਨਾਬੇ ਮੁਹੰਮਦ ਨੇ ਆਪਣੇ ਚਾਚਾ ਦੇ ਗਲ ਚ ਪਾਈਆਂ ਪਾਈਆਂ ਤੇ ਰੋ ਕੇ ਆਂਦੇ ਨੇ, ਚਾਚਾ ਮੈਂ ਯਤੀਮ ਜੋ ਹਾਂ, ਮੈਨੂੰ ਅਬੀ ਲਾਹਬ ਤਮਾਚਾ ਮਾਰੇ। ਅਦਾਦਾਰੋ ਚੌਥਾ ਮਜ਼ਲੂਮ ਹੋਏ ਜਿਹੜਾ ਦੋ ਨਮਾਜ਼ਾਂ ਦੇ ਮੁਸ਼ਤਰਕ ਵਕਤ ਚ ਲਹਿ ਬੈਠੇ, ਇਹੋ ਵਕਤ ਆਈ, ਮੈਂ ਕਿਆ ਪੜ੍ਹ ਸਕਦਾ ਉਹਦਾ ਮਸਾਇਬ ਜਿਹਦੀ ਸ਼ਹਾਦਤ ਤੋਂ ਬਾਅਦ ਨਬੀ ਬੇਚੈਨ, ਮੈਂ ਕਿਆ ਪੜ੍ਹ ਸਕਦਾ ਉਹਦਾ ਮਸਾਇਬ ਜਿਹਦੀ ਸ਼ਹਾਦਤ ਤੋਂ ਬਾਅਦ ਸ਼ਫਤ ਦੀ ਸਫੈਦੀ ਸੁਰਖੀ ਚ ਬਦਲ ਗਈ ਹੈ, ਮੈਂ ਕਿਆ ਪੜ੍ਹ ਸਕਦਾ ਉਹਦਾ ਮਸਾਇਬ ਜਿਹਦੀ ਸ਼ਹਾਦਤ ਤੋਂ ਬਾਅਦ ਨਬੀ ਰੋਂਦੇ ਪਏ। ਮੁਹੰਮਦ ਬਿਨ ਅਸ਼ਸ ਬਿਨ ਕੈਸ ਕੁੰਦੀ ਮੇਰੇ ਮੌਲਾ ਦੇ ਸੱਜੇ ਬਾਜ਼ੂ ਆ ਖੜਾ ਹੋਏ, ਬਸ ਇਤਨਾ ਕਹਿ ਸਕਦਾ ਜੋ ਇਹੋ ਜਿਹਾ ਅਜਰੇ ਰਸਾਲਤ ਦਿੱਤਾ ਉਸ ਮੇਰੇ ਮੌਲਾ ਦੀ ਖੱਬੇ ਪਾਸੇ ਦੀ ਟੇਕ ਲੱਗੀ। ਸਹੀ ਆਦਾ ਨਾ ਮਾਰੋ ਮੇਰੀਆਂ ਭੈਣਾਂ ਨਾਲ, ਮੇਰੇ ਮੌਲਾ ਨੇ ਹੋਕਾ ਬੁਲੰਦ ਕੀਤਾ ਹੈ, ਹਲ ਮਿੰਨਾ ਸਰੀਅਨ ਸੁਰਨਾ ਹੈ ਕੋਈ ਮੇਰੀ ਮਦਦ ਕਰਨ ਵਾਲਾ। ਦੂਸਰਾ ਹੋਕਾ ਮੇਰੇ ਮੌਲਾ ਨੇ ਬੁਲੰਦ ਕੀਤਾ ਹੈ, ਹਲ ਮਿੰਨ ਮਗੀਸ ਯਗੀਸੇ ਨਾ ਹੈ ਕੋਈ ਜਿਹੜਾ ਮੇਰਾ ਅੱਲਾ ਰਾਸੀ ਦੀ ਫਰਿਆਦ ਸੁਣਨ ਵਾਲਾ। ਅਦਾਦਾਰੋ ਤੀਸਰਾ ਮੇਰੇ ਮੌਲਾ ਨੇ ਹੋਕਾ ਇਹੋ ਜਿਹਾ ਬੁਲੰਦ ਕੀਤਾ ਹੈ ਜੋ ਕਾਇਨਾਤ ਕੋ ਜ਼ਲਜ਼ਲਾ ਆਏ। ਸਈਦ ਆਦਾ ਹੈ ਕੋਈ ਜਿਹੜਾ ਮੇਰੀਆਂ ਭੈਣਾਂ ਦੇ ਪਰਦੇ ਬਚਾਵੇ। ਉਸ ਵੇਲੇ ਮੇਰੀ ਸੈਨ ਸਕੀਨਾ ਫੁੱਫੀ ਦੇ ਕੋਲ ਆਈਏ, ਫੁੱਫੀ ਕੋਲੋਂ ਇਜਾਜ਼ਤ ਮੰਗਣਾ ਚਾਹੁੰਦੀ ਹੈ, ਫੁੱਫੀ ਮੇਰੇ ਕੋ ਇਜਾਜ਼ਤ ਦੇ, ਮੈਂ ਬਾਬੇ ਕੋ ਮਿਲਣਾ ਚਾਹੁੰਦੀ ਹਾਂ। ਮੇਰੀ ਸੈਨਾ ਦੀ ਸਕੀਨਾ ਤੇਰਾ ਕੱਦ ਬਹੁਤ ਛੋਟਾ ਹੈ, ਤੇਰੀ ਉਮਰ ਬਹੁਤ ਥੋੜੀ ਹੈ, ਕਿਵੇਂ ਵੈਸਾ ਹੈ, ਤਲਵਾਰ ਦੇ ਨਾਲ ਤਲਵਾਰ ਏ, ਨੇਜ਼ੇ ਦੇ ਨਾਲ ਨੇਜ਼ਾ ਏ, ਘੋੜੇ ਦੇ ਨਾਲ ਘੋੜਾ,
ਤੂੰ ਮੇਰੇ ਕੋਲੇ ਮੇਰੇ ਬਿਰਾ ਦੀ ਅਮਾਨਤ ਹੈ ਮੇਰੀ ਸਾਂ ਰੋ ਕੇ ਆਂਦੀਏ ਅੰਮਾ ਮੇਰੇ ਬਾਹਰ ਵੰਜਨ ਕੀਤੇ ਨਾ ਕਰ ਇਨਕਾਰ ਮੈਂ ਸਮਨਾ ਪਿਓ ਦੇ ਸੀਨੇ ਤੇ ਅੰਮਾ ਮੇਰੇ ਬਾਹਰ ਵੰਜਨ ਕੀਤੇ ਨਾ ਕਰ ਇਨਕਾਰ ਮੈਂ ਸਮਨਾ ਪਿਓ ਦੇ ਸੀਨੇ ਤੇ ਉਹ ਦੇਖਦਾ ਸਹੀ ਬੈਠਾ ਮੇਰੇ ਨਾਲ ਸਡੇਰ ਪਿਆਰੇ ਓ ਮੈਂ ਵਸਦੇ ਰਹੋ ਆਬਾਦ ਰਹੋ ਅਜ਼ੀਜ਼ੋ ਅਦਾਦਾਰੋ ਮੇਰੀ ਸੈਂਡੋ ਆਦੀ ਸਕੀਨਾ ਕਿਆ ਕਰੇ ਸੀ ਜਿਨਾਬ ਸਕੀਨਾ ਦਿਨ ਆਵਾਜ਼ ਤਾਂ ਸੁਣ ਬੈਠਾਇਆ ਸਰਦੀਦ ਬਵਾ ਸਰ ਖੈਨੇ ਵਿੱਚ ਅਕਬਰ ਕਾਸਮ ਨਾ ਆਉਣ ਰਹੇ ਵੰਜ ਪਿਓ ਮਜ਼ਲੂਮ ਦਾ ਗੱਲ ਜੁਮਸਾ ਵੰਜ ਪਿਓ ਮਜ਼ਲੂਮ ਦਾ ਗੱਲ ਜੁਮਸਾ ਮਕਤਲ ਵਿੱਚ ਆਖਰੀ ਵਾਰ ਮੈਂ ਸਮਣਾ ਪਿਓ ਦੇ ਜੀਨੇ ਤੇ ਮੇਰੀ ਸਹਿਣ ਜਿਸ ਵੇਲੇ ਵਸਦੇ ਰਹੋ ਆਬਾਦ ਰਹੋ ਕੋਈ ਉਬਾਲ ਨਹੀਂ ਜਾਂ ਹੁਸੈਨ ਹਰ ਮਿੰਨਾ ਸਰੀਅਨ ਸੁਰਨਾ ਦਾ ਹੋਕਾ ਬੁਲੰਦ ਕੀਤਾ ਹੈ ਮੇਰੀ ਸਹਿਣ ਸਕੀਨਾ ਹੱਥ ਜੋੜ ਕੇ ਆ ਦੀਏ ਬੁੱਬੀ ਅੰਮਾ ਆਵਾਜ਼ ਤਾਂ ਸੁਣ ਬੈਠਾ ਕੋਈ ਮੈਂ ਮਜ਼ਲੂਮ ਦੀ ਮਦਦ ਕਰੇ ਤਰਾ ਦੀਦ ਬਵਾ ਹਰ ਹੈ ਪਿਓ ਮਜ਼ਲੂਮ ਦਾ ਗੱਲ ਚੁੰਮਸਾ ਵੰਜ ਪਿਓ ਮਜ਼ਲੂਮ ਦਾ ਗੱਲ ਚੁੰਮਸਾ ਮਕਤਲ ਵਿੱਚ ਆਖਰੀ ਵਾਰ ਮੈਂ ਸਮਣਾ ਪਿਓ ਦੇ ਸੀਨੇ ਤੇ ਅਦਾਦਾਰੋ ਮੇਰੀ ਸਹਿਣ ਨਿੱਕੇ ਨਿੱਕੇ ਹੱਥ ਬਣ ਗਿਆ ਦੀ ਬੁੱਬੀ ਅੰਮਾ ਅਗਰ ਨਾਰਾਜ਼ ਨਾ ਹੋਵੇ ਇੱਕ ਵੇਲਾ ਯਾਦ ਕਰਾਵਾਂ ਮੇਰੀ ਸਹਿਣ ਨਿੱਕੇ ਨਿੱਕੇ ਹੱਥ ਜੋੜ ਗਿਆ ਦੀਏ 9 ਲੱਖ ਮਜ਼ਲੂਮ ਦਾ ਕਾਤਲ ਹੈ ਧਨੀ ਵਾਲੇ ਵੱਲ ਮਿੰਨਤ ਕਰੇਂਦੇ ਹਾਂ ਨਾਰਾਜ਼ ਨਥੀ ਮੈਂ ਕੰਮ ਸਨ ਤੇ ਤਕੂ ਵੇਲਾ ਯਾਦ ਕਰੇਂਦੇ ਹਾਂ ਜਦਾ ਪਿਓ ਤੈਨੇ ਕੋ ਜ਼ਰਬ ਲਗੇ ਜਦਾ ਪਿਓ ਤੈਂਡੇ ਕੋ ਜ਼ਰਬ ਲਗੇ ਕਿਉਂ ਗਈ ਹਮੇ ਦਰ ਤੋਂ ਬਾਹਰ ਮੈਂ ਸਮਣਾ ਪਿਓ ਦੇ ਸੀਨੇ ਤੇ ਅਦਾਦਾਰੋ ਸ਼ਿਮਰਾ ਖੜਾ ਹੋਏ ਅਦਾ ਹੁਸੈਨ ਦੀ ਗੁਆਪ ਸਾਡੇ ਜਨਾਬ ਹੁਸੈਨ ਆਦਿਨ ਸ਼ਿਮਰ ਕਮੀਨਾ ਔਖੇ ਵੇਲੇ ਧੀਆਂ ਨੂੰ ਸੱਦਿਆ ਨਹੀਂ ਵਹਿੰਦਾ ਆਪ ਆ ਵਹਿੰਦੀਆਂ ਅਦਾਦਾਰੋ ਮਿੰਤਾ ਕਰੇਂਦੀ ਰਹੀਏ ਜ਼ਰਬਾ ਮਰੇ ਦਾ ਰਿਹਾ ਹੈ ਜਿਹੜੇ ਵੇਲੇ ਨਾਵੀ ਜ਼ਰਬ ਚੱਲੀਏ ਗਰੀਬ ਦਾ ਸਰ ਫਿਲਿਆ ਲੋ ਕਹਿੰਦਾ ਇੱਕ ਲਾਲਾ ਠਹਿਰ ਤੂੰ ਹੈ ਜ਼ਾਲਮ ਓ ਮੇ ਕੋ ਕਰਨ ਦੇ ਇਸਤਕਬਾਲੇ ਮੇਂਡਾ ਨਾਨਾ ਆ ਗਿਆ ਕਰਬਲ ਵਿੱਚ ਉਹ ਕਹਿੰਦੀ ਆਪਣੀ ਕੋ ਨਾਲੇ ਉਹ ਦਾ ਨਾਦ ਕਰਿਸ਼ਤਾ ਹੋ ਮਾਵਾ ਦਾ ਉਹ ਦੁਨੀਆ ਤੇ ਕਾਇਮ ਮਸਾਲੇ ਸੈਦਾਂ ਦਾ ਮੈਨੂੰ ਮਾਂ ਦੇ ਸਾਹਮਣੇ ਕਤਲ ਨਾ ਕਰ ਮੇਰੇ ਸਰ ਦੇ ਛੋੜ ਦੇ ਵਾਲੇ ਜ਼ਰਬਾ ਮਾਰ ਦਰੇ ਆਖੀ ਬਾਈ ਜ਼ਰਬਾ ਮਰੇ ਦਰੇ ਇਹ ਪਹਿਲਾ ਸ਼ਹੀਦ ਕਰਬਲਾ ਦੇ ਵਿੱਚ
ਜਿਹਦਾ ਸਰ ਨਾਲ ਜਿਹਦਾ ਤਨ ਨਾਲ ਉਹ ਸਰ ਦਸਵੀਂ ਮੁਹਰਮ ਨੂੰ ਜੁਦਾ ਕੀਤਾ ਗਏ ਸਰ ਲੈ ਕੇ ਟੁਰਿਆ ਹੈ ਇਬਨੇ ਜ਼ਿਆਦਾ ਦਾ ਹੈ ਸ਼ਮਾਰ ਸੁਬਾ ਤੋਂ ਲੈ ਕੇ ਹੁਣ ਤਾਈਂ ਮਰੀਂਦਾ ਰਹੇ ਹੈ ਮੈਨੂੰ ਇਹ ਦਿਸਾ 13 ਜ਼ਰਬਾਂ ਕਿਉਂ ਮਾਰੀਆਂ ਨੇ ਸ਼ਮਾਰ ਕਬੀ ਨਾ ਦਾ ਐਡਾ ਜ਼ਖਮੀ ਆਈ ਇੱਕ ਜ਼ਰਬ ਦੇ ਨਾਲ ਤੇ ਹੋ ਵੰਜਿਆ ਸਰ ਜੁਦਾ ਹੈ ਮੈਂ ਤੇਰਾ ਦਰਬਾ ਤਾਂ ਡਿੱਡੀਆਂ ਵੋ ਬਾਹਰਾ ਸਿਆ ਓਨ ਦੇ ਬਾਹਰ ਆਇਆ ਵੋ ਬਾਣੇ ਕੁਸ ਗਏ ਪੁੱਤਰ ਬਿਰਾਏ